ਬੜਾ ਖੂਬਸੂਰਤ ਵਿਸ਼ਾ ਹੈ। ਮੈਨੂੰ ਲੱਗਦਾ ਕਿ ਇਹੋ ਜਿਹੇ ਵਿਸ਼ਿਆਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਬੋਲੂ, ਵੱਡਾ ਹੋ ਕੇ ਕੀ ਬਣੇਗਾ? ਜੀ ਮੈਂ ਵੱਡਾ ਹੋ ਕੇ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ ਆ, ਨਾਲੇ ਖਾਵਾਂਗੇ ਨਾਲੇ ਕਮਾਵਾਂਗੇ। ਬਹੁਤ ਪਿਆਰ ਨਾਲ ਅਸੀਂ ਬਣਾਈ ਹੈ ਤੇ ਜ਼ਰੂਰ ਦੇਖਿਓ, ਐਂਡ ਆਈ ਹੋਪ ਤੁਹਾਨੂੰ ਬਹੁਤ ਅੱਛੀ ਲੱਗੇਗੀ। ਸਾਰੇ ਅਲੱਗ ਅਲੱਗ ਵਿਸ਼ਿਆਂ 'ਤੇ ਫਿਲਮਾਂ ਬਣਦੀਆਂ, ਪਰ ਸਿੱਖਿਆ ਜਗਤ 'ਤੇ ਕੋਈ ਫਿਲਮ ਨਹੀਂ ਹੈ, ਸਕੂਲਾਂ 'ਤੇ ਕੋਈ ਫਿਲਮ ਨਹੀਂ ਹੈ। ਜੇ ਸਾਡੀ ਜ਼ਿੰਦਗੀ 'ਚ ਕੋਈ ਟੀਚਰ ਸੀਗਾ ਤਾਂ ਟੀਚਰ ਦੀ ਸਾਡੀ ਜ਼ਿੰਦਗੀ 'ਚ ਇੱਕ ਵੱਡੀ ਅਹਿਮੀਅਤ ਹੈ, ਜਿਹਨਾਂ ਕਰਕੇ ਅਸੀਂ ਇੱਥੇ ਪਹੁੰਚੇ। ਸੋ ਇੱਕ ਟੀਚਰ ਦੀ ਸਟਰਗਲ ਹੈ ਕਿਵੇਂ ਆਪਣੇ ਸਕੂਲ ਨੂੰ ਬਚਾਉਣ ਦੇ ਲਈ ਉਹ ਨੱਠ ਭੱਜ ਕਰਦਾ, ਕਿਵੇਂ ਇਮਾਨਦਾਰੀ ਦੇ ਨਾਲ ਉਹ ਕੋਸ਼ਿਸ਼ ਕਰਦਾ ਕਿ ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਉਹਨਾਂ ਦਾ ਭਵਿੱਖ ਖਤਰੇ 'ਚ ਕੀ ਬਣੂਗਾ। ਸੋ ਇਸ ਖੂਬਸੂਰਤ ਫਿਲਮ ਦੇ ਨਾਲ ਮੇਰਾ ਖਿਆਲ ਹੈ ਜੋ ਸਰਕਾਰੀ ਸਕੂਲਾਂ ਦੀ ਕਮੇਜ ਬਣੀ ਤੇ ਉੱਤੇ ਸਿਸਟਮ ਠੀਕ ਨਹੀਂ ਹੁੰਦਾ ਜਾਂ ਪੜ੍ਹਾਈ ਵਧੀਆ ਨਹੀਂ, ਉਹ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਮੇਰੇ ਪਿੰਡ ਵਾਲਾ ਸਕੂਲ, ਤੇ ਜਿੰਨੇ ਵੀ ਸਾਰੇ ਆਏ ਆ ਸਾਰੇ ਦੇਖਣ ਜਾਇਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਆਏ ਜੀ ਆਇਆਂ ਨੂੰ। ਸੋ ਅੱਜ ਅਸੀਂ ਸਾਰੇ ਜਾਣੇ, ਸਾਰੇ ਆਰਟਿਸਟ ਪਹੁੰਚੇ ਹੈ, ਸਾਰੀ ਟੀਮ ਪਹੁੰਚੀ ਹੈ, ਪਿੰਡ ਵਾਲਾ ਸਕੂਲ ਫਿਲਮ ਰਿਲੀਜ਼ ਕੀਤੀ ਹੈ ਅੱਜ। ਸੋ ਉਹਦਾ ਪ੍ਰੀਮੀਅਰ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਬੜਾ ਖੂਬਸੂਰਤ ਵਿਸ਼ਾ ਹੈ। ਮੈਨੂੰ ਲੱਗਦਾ ਕਿ ਇਹੋ ਜਿਹੇ ਵਿਸ਼ਿਆਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ। ਉਮੀਦ ਕਰਦੇ ਹਾਂ ਕਿ ਇਹ ਫਿਲਮ ਜਿਹੜੀ ਆਡੀਅੰਸ ਨੂੰ ਵਧੀਆ ਲੱਗੇਗੀ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ ਪਿੰਡ ਵਾਲਾ ਸਕੂਲ ਦਾ ਪ੍ਰੀਮੀਅਰ ਅੱਜ ਅਸੀਂ ਰੱਖਿਆ, ਅਤੇ ਜਿੱਦਾਂ ਸਰ ਨੇ ਕਿਹਾ ਬਹੁਤ ਸੋਹਣਾ ਵਿਸ਼ਾ ਹੈ, ਐਂਡ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਫਿਲਮ ਬਹੁਤ ਪਸੰਦ ਆਊਗੀ। ਬਹੁਤ ਪਿਆਰ ਨਾਲ ਅਸੀਂ ਬਣਾਈ ਹੈ ਅਤੇ ਜ਼ਰੂਰ ਦੇਖਿਓ, ਐਂਡ ਆਈ ਹੋਪ ਤੁਹਾਨੂੰ ਬਹੁਤ ਅੱਛੀ ਲੱਗਣ ਵਾਲੀ। ਹਰ ਸ਼ੁੱਕਰਵਾਰ ਕਈ ਵਾਰ ਦੋ, ਕਈ ਵਾਰ ਤਿੰਨ, ਕਈ ਵਾਰ ਇੱਕ ਫਿਲਮ ਰਿਲੀਜ਼ ਹੁੰਦੀ ਹੈ। ਤੁਸੀਂ ਆਪਣੀ ਡਿਊਟੀ ਬਹੁਤ ਸੋਹਣੀ ਨਿਭਾਉਂਦੇ ਹੋ ਸਾਰੇ ਜਾਣੇ, ਪਰ ਅਸੀਂ ਇਸ ਵਾਰ ਇੱਕ ਮੁੱਦੇ ਦੀ ਫਿਲਮ ਲੈ ਕੇ ਆਏ ਹਾਂ। ਸਾਰੇ ਅਲੱਗ ਅਲੱਗ ਵਿਸ਼ਿਆਂ 'ਤੇ ਫਿਲਮਾਂ ਬਣਦੀਆਂ, ਪਰ ਸਿੱਖਿਆ ਜਗਤ 'ਤੇ ਕੋਈ ਫਿਲਮ ਨਹੀਂ ਹੈ, ਸਕੂਲਾਂ 'ਤੇ ਕੋਈ ਫਿਲਮ ਨਹੀਂ ਹੈ। ਜਿੰਨੇ ਤੁਸੀਂ ਲੋਕ ਸਾਡੇ ਸਾਹਮਣੇ ਖੜੇ ਹੋ, ਅਸੀਂ ਇੱਧਰ ਖੜੇ ਹਾਂ ਕੈਮਰਿਆਂ ਦੇ, ਆਪਾਂ ਸਾਰੇ ਇਸ ਕਰਕੇ ਅੱਜ ਇੱਥੇ ਹਾਂ ਕਿਉਂਕਿ ਜੇ ਸਾਡੀ ਜ਼ਿੰਦਗੀ 'ਚ ਕੋਈ ਟੀਚਰ ਸੀਗਾ ਤਾਂ ਟੀਚਰ ਦੀ ਸਾਡੀ ਜ਼ਿੰਦਗੀ 'ਚ ਇੱਕ ਵੱਡੀ ਅਹਿਮੀਅਤ ਹੈ, ਜਿਹਨਾਂ ਕਰਕੇ ਅਸੀਂ ਇੱਥੇ ਪਹੁੰਚੇ ਹਾਂ। ਸੋ ਉਹਨਾਂ ਟੀਚਰਾਂ ਨੂੰ ਸਲੂਟ ਕਰਨ ਦੇ ਲਈ ਫਿਲਮ ਬਣਾਈ ਗਈ ਹੈ। ਆਪਾਂ ਸਾਰੇ ਜਿਹੜੇ ਸਾਡੇ ਮੁੱਢਲੇ ਸਕੂਲ ਸੀ, ਪ੍ਰਾਇਮਰੀ ਸਕੂਲ ਸੀ, ਉਹਨਾਂ 'ਚ ਪੜ੍ਹੇ ਹਾਂ। ਅੱਜ ਪ੍ਰਾਇਮਰੀ ਸਕੂਲ ਬੰਦ ਹੋਣ ਕਿਨਾਰੇ ਆ, ਜਿਹਦਾ ਕਾਰਨ ਇਹ ਹੈ ਕਿ ਪੇਰੈਂਟਸ ਨੂੰ ਇਹ ਲੱਗਣ ਲੱਗ ਗਿਆ ਕਿ ਜਿਹੜੇ ਸਕੂਲ ਵੱਡੀਆਂ ਵੱਡੀਆਂ ਫੀਸਾਂ ਲੈਂਦੇ ਨੇ, ਵੱਡੀਆਂ ਬਿਲਡਿੰਗਾਂ ਵਾਲੇ ਸਕੂਲ ਨੇ, ਵੱਡੇ ਗਰਾਊਂਡਾਂ ਵਾਲੇ ਸਕੂਲ ਨੇ, ਵੱਧ ਸਹੂਲਤਾਂ ਵਾਲੇ ਸਕੂਲ ਨੇ, ਉਹਨਾਂ ਸਕੂਲਾਂ 'ਚ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਸੋ ਇਸ ਕਰਕੇ ਜਿਹੜੇ ਫਿਰ ਉਹ ਛੋਟੇ ਸਕੂਲ ਸੀਗੇ, ਪ੍ਰਾਇਮਰੀ ਸਕੂਲ ਸੀਗੇ, ਉਹ ਬੰਦ ਹੋਣ ਦੇ ਕਿਨਾਰੇ ਆ ਗਏ। ਸੋ ਇੱਕ ਟੀਚਰ ਦੀ ਸਟਰਗਲ ਹੈ ਕਿਵੇਂ ਆਪਣੇ ਸਕੂਲ ਨੂੰ ਬਚਾਉਣ ਦੇ ਲਈ ਉਹ ਨੱਠ ਭੱਜ ਕਰਦਾ, ਕਿਵੇਂ ਇਮਾਨਦਾਰੀ ਦੇ ਨਾਲ ਉਹ ਕੋਸ਼ਿਸ਼ ਕਰਦਾ ਕਿ ਜਿਹੜੇ ਇੱਥੇ ਬੱਚੇ ਪੜ੍ਹਦੇ ਨੇ ਉਹਨਾਂ ਦਾ ਭਵਿੱਖ ਖਤਰੇ 'ਚ ਕੀ ਬਣੂਗਾ। ਸੋ ਕਿਹੋ ਜਿਹੀ ਕਹਾਣੀ ਲੈ ਕੇ ਆਏ ਹਾਂ ਜੀ ਇਹ। ਅੱਜ ਸਾਡੇ ਨਾਲ ਸਾਰੇ ਹੀ ਮੇਰੇ ਡਾਇਰੈਕਟਰ ਸਾਹਿਬ, ਪ੍ਰੋਡਿਊਸਰ ਸਾਹਿਬ, ਰਾਈਟਰ ਸਾਹਿਬ ਸਾਰੇ ਖੜੇ ਨੇ ਜੀ, ਜਿੰਨੇ ਕਿ ਅਸੀਂ ਕਲਾਕਾਰ ਹਾਂ। ਬੇਸ਼ੱਕ ਫਿਲਮ ਦੇ ਵਿੱਚ ਮੇਰਾ ਛੋਟਾ ਰੋਲ ਹੈ, ਪਰ ਅਗਲੀ ਵਾਰ ਇਹਨੇ ਵੱਡਾ ਰੋਲ ਦੇਣਾ ਮੈਨੂੰ ਵਾਅਦਾ ਕੀਤਾ। ਸੋ ਪਰ ਮੈਨੂੰ ਇਹ ਲੱਗਦਾ ਕਿ ਵਿਸ਼ਾ ਜਦੋਂ ਚੰਗਾ ਹੋਵੇ ਨਾ ਤੁਹਾਡਾ, ਉਸ ਵਿਸ਼ੇ ਨਾਲ ਜੁੜਨਾ ਵੱਡੀ ਗੱਲ ਹੈ, ਰੋਲ ਵੱਡੇ ਛੋਟੇ ਦੀ ਗੱਲ ਨਹੀਂ ਹੁੰਦੀ। ਚੰਗੇ ਵਿਸ਼ਿਆਂ 'ਤੇ ਫਿਲਮਾਂ ਬਣਨੀਆਂ ਚਾਹੀਦੀਆਂ, ਇਹ ਬਹੁਤ ਖੂਬਸੂਰਤ ਗੱਲ ਹੈ। ਉਹ 'ਚ ਰੋਲ ਕੋਈ ਬੰਦਾ ਵੀ ਕਰੇ, ਇਹ ਸਾਡੇ ਲਈ ਖੁਸ਼ੀ ਦੀ ਗੱਲ ਹੈ, ਕਿਉਂਕਿ ਇਹੋ ਜਿਹੀਆਂ ਫਿਲਮਾਂ ਬਿਜ਼ਨਸ ਕੀ ਕਰਦੀਆਂ ਨੇ ਉਹ ਬਾਅਦ ਦੀ ਗੱਲ ਹੁੰਦੀ ਹੈ, ਪਰ ਚਿਰ ਸਤੀ ਵੀ ਲੋਕਾਂ ਦੇ ਮਨਾਂ 'ਚ ਰਹਿਣੀਆਂ। ਜਦੋਂ ਆਪਾਂ ਉਂਗਲਾਂ 'ਤੇ ਗਿਣਦੇ ਹਾਂ ਜਦੋਂ ਸਾਲ ਖਤਮ ਹੁੰਦਾ ਹੈ, ਉਦੋਂ ਅਸੀਂ ਗਿਣਦੇ ਹਾਂ ਕਿ ਇਸ ਸਾਲ ਵਿੱਚ ਚੰਗੀਆਂ ਫਿਲਮਾਂ ਕਿਹੜੀਆਂ ਆਈਆਂ ਸੀਗੀਆਂ। ਸੋ ਇਸੇ ਤਰ੍ਹਾਂ ਜਦੋਂ ਆਪਾਂ 10 ਸਾਲਾਂ ਦਾ, 5 ਸਾਲਾਂ ਦਾ ਵਿਸ਼ਲੇਸ਼ਣ ਕਰਦੇ ਹਾਂ, ਪੱਤਰਕਾਰ ਸਾਹਿਬਾਨ ਸਾਡੇ, ਉਹ ਇਹ ਸੋਚਦੇ ਕਿ ਇਹਨਾਂ 10 ਸਾਲਾਂ ਦੇ ਵਿੱਚ ਮੁੱਦਿਆਂ ਦੀਆਂ ਫਿਲਮਾਂ ਕਿਹੜੀਆਂ ਸੀਗੀਆਂ। ਸਿਨੇਮਾ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਨਹੀਂ, ਸਿਨੇਮੇ ਕੋਲ ਕਿਸੇ ਯੁੱਗ ਨੂੰ ਬਦਲਣ ਦੀ ਅਥਾਹ ਸ਼ਕਤੀ ਹੈ। ਸੋ ਇਸ ਮਾਧਿਅਮ ਦੇ ਰਾਹੀਂ ਅਸੀਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਸਾਡੀ ਗੱਲ ਨੂੰ ਦੂਰ ਤੱਕ ਪਹੁੰਚਾਓਗੇ, ਇਸ ਗੱਲ ਦੀ ਅਸੀਂ ਉਮੀਦ ਕਰਦੇ ਹਾਂ, ਤਾਂ ਕਿ ਚੰਗੀਆਂ ਫਿਲਮਾਂ ਬਣ, ਚੰਗੇ ਮੁੱਦਿਆਂ ਦੀਆਂ ਫਿਲਮਾਂ ਬਣ, ਚੰਗੀਆਂ ਫਿਲਮਾਂ ਲੋਕ ਲੈ ਕੇ ਆਉਣ। ਰਵਿੰਦਰ ਮਾਨ ਜੀ।
ਅੰਬਰਾਂ ਦਾ ਮੈਂ ਬੂਹਾ ਖੋਲ੍ਹ ਕੇ ਵੇਖਾਂਗਾ ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਅੰਬਰਾਂ ਦਾ ਮੈਂ ਬੂਹਾ ਖੋਲ੍ਹ ਕੇ ਦੇਖਾਂਗਾ ਰੱਬ ਦੇ ਨਾਲ ਪੰਜਾਬੀ ਬੋਲ ਕੇ ਦੇਖਾਂਗਾ। ਸੋ ਸਾਡੇ ਪੰਜਾਬੀ ਪ੍ਰਾਇਮਰੀ ਸਕੂਲ ਨੇ ਜਿਨ੍ਹਾਂ ਨੇ ਸਾਨੂੰ ਮਾਂ ਬੋਲੀ ਬਖਸ਼ੀ ਹੈ, ਸਾਨੂੰ ਪੜ੍ਹੇ ਹਾਂ ਅਸੀਂ ਜਿਨ੍ਹਾਂ ਸਕੂਲਾਂ ਦੀਆਂ। ਸਭ ਤੋਂ ਵੱਡੀ ਪ੍ਰਾਪਤੀ ਸਰਕਾਰੀ ਪ੍ਰਾਇਮਰੀ ਸਕੂਲਾਂ ਦੀ ਇਹ ਹੁੰਦੀ ਹੈ ਕਿ ਉੱਥੇ ਪੰਜਾਬੀ ਬੋਲਣ ਤੋਂ ਮਨਾਹੀ ਨਹੀਂ ਕੀਤੀ ਜਾਂਦੀ, ਮਨਾ ਨਹੀਂ ਕੀਤਾ ਜਾਂਦਾ। ਸੋ ਇਸ ਖੂਬਸੂਰਤ ਫਿਲਮ ਦੇ ਨਾਲ ਮੇਰਾ ਖਿਆਲ ਹੈ ਜੋ ਸਰਕਾਰੀ ਸਕੂਲਾਂ ਦੀ ਕਮੇਜ ਬਣੀ ਕਿ ਉੱਥੇ ਸਿਸਟਮ ਠੀਕ ਨਹੀਂ ਹੁੰਦਾ ਜਾਂ ਪੜ੍ਹਾਈ ਵਧੀਆ ਨਹੀਂ ਹੁੰਦੀ, ਉਹ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਬੜਾ ਵਧੀਆ ਉਪਰਾਲਾ ਕੀਤਾ ਸਾਰੀ ਟੀਮ ਨੇ। ਤੁਸੀਂ ਸਾਰੇ ਸਹਿਯੋਗ ਦੇਣ ਵਾਸਤੇ ਆਉਂਗੇ। ਆਪਕੇ ਖੂਬਸੂਰਤ ਦਿਲ ਮੇਂ ਹਮਾਰੀ ਯਾਦ ਰਹੇ, ਜੇ ਚਾਹਨੇ ਵਾਲੋਂ ਕੀ ਨਗਰੀ ਹੋਈ ਆਬਾਦ ਰਹੇ। ਕਸਮ ਖੁਦਾ ਕੀ ਜ਼ਿਆਦਾ ਪੁੱਛਣੀ ਚਾਹੀਏ, ਆਪਕੇ ਹੱਥ ਵਿੱਚ ਮਿਲਦਾ ਆਸ਼ੀਰਵਾਦ ਰਹੇ। ਸੋ ਆਸ਼ੀਰਵਾਦ ਦਿਓ ਸਾਡੇ ਇਸ ਉਪਰਾਲੇ ਨੂੰ ਵੀ। ਧੰਨਵਾਦ। ਮੈਂ ਕਹਿੰਦਾ ਇੱਕ ਵਾਰ ਪਹਿਲਾਂ ਫਿਲਮ ਦੇਖੀ ਹੈ, ਸਵਾਲ ਜਵਾਬ ਫਿਲਮ ਤੋਂ ਬਾਅਦ ਜ਼ਿਆਦਾ ਸਵਾਲ ਆਊਗਾ। ਇਹ ਕਹਿੰਦੇ ਜੀ ਜੋ ਮੈਂ ਗੱਲ ਕਹਿਣੀ ਸੀ ਫਿਲਮ ਦੇ ਵਿੱਚ ਕਹਿ ਦਿੱਤੀ ਹੈ, ਜਿਹੜੀ ਗੱਲ ਰਹਿ ਗਈ ਉਹ ਆਪਾਂ ਬਾਅਦ 'ਚ ਤੋਂ ਪੁੱਛਾਂਗੇ ਕਿ ਤੁਸੀਂ ਆਹ ਗੱਲ ਕਿਉਂ ਨਹੀਂ ਕਹੀ ਜੀ। ਸੋ ਆਪਾਂ ਦੇਖਦੇ ਹਾਂ ਸਾਡੇ ਡਾਇਰੈਕਟਰ ਸਾਹਿਬ ਫਤਿਹ ਜੀ, ਅਤੇ ਆਓ ਅੱਗੇ ਆਓ ਵੀਰੇ, ਕਿਉਂਕਿ ਇਹ ਉਹ ਲੋਕ ਨੇ ਜਿਹੜੇ ਸਾਨੂੰ ਅੱਗੇ ਕਰਦੇ ਨੇ ਪਰਦਿਆਂ ਦੇ ਉੱਤੇ, ਅਤੇ ਆਪ ਪਿੱਛੇ ਰਹਿੰਦੇ ਨੇ, ਚਾਹੇ ਰਾਈਟਰ ਹੋਵੇ ਚਾਹੇ ਡਾਇਰੈਕਟਰ ਹੋਵੇ, ਇਹਨਾਂ ਨੂੰ ਵੀ ਅੱਗੇ ਆਉਣਾ ਇਸ ਮੌਕੇ ਜ਼ਰੂਰੀ ਹੁੰਦਾ। ਹਾਂਜੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੇ ਵਿਸ਼ੇ ਫਿਲਮ ਬਾਰੇ ਕਹਿ ਦਿੱਤਾ ਵੀ ਕੀ ਹੈ ਫਿਲਮ ਦੇ ਵਿਸ਼ੇ 'ਚ, ਅਤੇ ਬਾਕੀ ਸਾਰੇ ਫਿਲਮ ਦੇਖਦੇ ਹਾਂ ਅਤੇ ਉਹ ਤੋਂ ਬਾਅਦ ਆਪਾਂ ਦੱਸਿਓ ਵੀ ਸਾਰੇ ਵੀ ਕਿੱਦਾਂ ਦੀ ਲੱਗੀ ਫਿਲਮ, ਹੈ ਨਾ, ਆਪਣਾ ਰਿਵਿਊ ਸਾਰੇ ਜ਼ਰੂਰ ਦਿਓ, ਅਤੇ ਫਿਲਮ ਦੇਖ ਕੇ ਆਪਾਂ ਕਰਦੇ ਹਾਂ ਗੱਲਬਾਤ ਸਾਰੀ। ਬਾਕੀ ਅੱਗੇ ਜੀ, ਹਾਂਜੀ ਤਾਜ਼ ਜੀ ਛੋਟਾ ਛੋਟਾ ਕਿਰਦਾਰ ਹੈ ਬਟ ਬਹੁਤ ਅਹਿਮ ਕਿਰਦਾਰ ਹੈ, ਕਿਉਂਕਿ ਜਦੋਂ ਫਿਲਮ ਦੀ ਕਹਾਣੀ ਹੀਰੋ ਹੁੰਦੀ ਹੈ ਨਾ, ਫਿਰ ਛੋਟੇ ਛੋਟੇ ਕਿਰਦਾਰ ਵੀ ਸੁਪਰ ਹੀਰੋ ਬਣ ਜਾਂਦੇ ਨੇ। ਸੋ ਮੈਂ ਬਹੁਤ ਖੁਸ਼ ਹਾਂ ਫਿਲਮ ਅੱਜ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ ਮੇਰੇ ਪਿੰਡ ਵਾਲਾ ਸਕੂਲ, ਤੇ ਜਿੰਨੇ ਵੀ ਸਾਰੇ ਆਏ ਆ ਸਾਰੇ ਦੇਖਣ ਜਾਇਓ।